ਤੁਮਰੀ ਜਾਨੀ ਨਾਨਕ ਦਾਸ ਸਦਾ ਕੁਰਬਾਨੀ ਤਿਨੇ ਤਾਪ ਨਿਵਾਰਨ ਹਾਰਾ ਦੁਖੰਤਾ ਸੁਖਰਾਸ ਤਾਕੋ ਬਿਗਨ ਕੋ ਲਾਗੈ ਜਾ ਕੀ ਪ੍ਰਭ ਅੱਗੇ ਅਰਦਾਸ ਅਰਦਾਸ ਕੋ ਓਂਕਾਰ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਦੇ ਸ੍ਰੀ ਪਤਨ ਭਗਤੀ ਸਿਮਰ ਕਹਿ ਗੁਰੂ ਨਾਨਕ ਲੈ ਧਿਆਏ ਫਿਰ ਅੰਦਰ ਗੁਰ ਤੇ ਅਮਰਦਾਸ ਰਾਮਦਾਸੀ ਹੋਏ ਸਾਹਿ ਅਰਜਨ ਹਰ ਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿਸ ਰਿਠੇ ਸਭ ਦੁਖ ਜਾਇ ਤੇਗ ਬਹਾਦਰ ਸਿਮਰੀਐ ਕਰ ਨੋ ਨਿਆਵੇ ਧਾਏ ਸ਼ਾਹਿ ਸ਼ਹਿਨ ਸ਼ਾਹ ਭੇਕ ਸਾਰਾ ਯਾਰ ਤਾਨ ਤਾਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ ਦਸਾਂ ਪਾਤਸ਼ਾਹ ਦੀ ਜਾਗਦੀ ਜੋਤ ਗੁਰਗੱਦੀ ਤੇ ਬਰਾਜਮਾਨ ਜ਼ਾਰਾ ਜ਼ਹੂਰ ਕਾ ਜੁਕੇ ਤਾਰਨ ਹਾਰ ਅੰਦਰ ਸੱਚਾ ਨੇ ਉਹ ਲਾਇਆ ਪ੍ਰੀਤਮ ਆਪਣੇ ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ ਧਾਰ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਤਰੀ ਖਾਲਸਾ ਜੀ ਸਾਹਿਬ ਬੋਲੋ ਜੀ ਧੰਨ ਭਾਈ ਦਇਆ ਸਿੰਘ ਜੀ ਧੰਨ ਭਾਈ ਧਰਮ ਸਿੰਘ ਜੀ ਧੰਨ ਭਾਈ ਹਿੰਮਤ ਸਿੰਘ ਜੀ ਧੰਨ ਭਾਈ ਮੁਕਮ ਸਿੰਘ ਜੀ ਧੰਨ ਭਾਈ ਸਾਹਿਬ ਸਿੰਘ ਜੀ ਧੰਨ ਬਾਬਾ ਅਜੀਤ ਸਿੰਘ ਜੀ ਧੰਨ ਬਾਬਾ ਜੁਝਾਰ ਸਿੰਘ ਜੀ ਧੰਨ ਬਾਬਾ ਜੋੜਾਵਰ ਸਿੰਘ ਜੀ ਧੰਨ ਬਾਬਾ ਫਤਿਹ ਸਿੰਘ ਜੀ ਧੰਨ ਬਾਬਾ ਦੀਪ ਸਿੰਘ ਜੀ ਧੰਨ ਆਪ ਜੀ ਬੇਅੰਤ ਗੁਰੂ ਕੇ ਲਾਲ ਸ਼ਹੀਦ ਸਿੰਘ ਸੰਗਣੀਆਂ ਚਾਲੀਆਂ ਮੁਕਤੀਆਂ ਹੱਟੀਆਂ ਜੱਪੀਆਂ ਤਪੀਆਂ ਜਿਹਨਾਂ ਨੇ ਨਾਮ ਜਪਿਆ ਵਣ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਿਟ ਕੀਤਾ ਤੇਰਾ ਦੀ ਗੁਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਜਿਹਨਾਂ ਸਿੰਘਾਂ ਸੰਗਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪੜੀਆਂ ਨਹਾਈਆਂ ਚਰਕੀਆਂ ਦੇ ਚੜੇ ਤਾਲ ਆਰਿਆਂ ਨਾਲ ਚਿਰੇ ਗਏ ਕੁਟੀਆਂ ਬਣਾਈਆਂ ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਜਿਹਨਾਂ ਮਾਤਾਵਾਂ ਭੈਣਾਂ ਨੇ ਆਪਣੇ ਛੋਟੇ ਛੋਟੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾਏ ਜੇਲ੍ਹਾਂ 'ਚ ਬਹਿ ਕੇ ਖੰਨੀ ਖੰਨੀ ਪ੍ਰਸ਼ਾਦੇ 'ਤੇ ਗੁਜ਼ਾਰਾ ਕੀਤਾ ਬਸ ਕਿਸੇ ਦੇ ਨਹੀਂ ਹਾਰਿਆ ਤਿੰਨਾਂ ਦੀ ਕਮਾਈ ਦਾ ਧਿਆਨ ਧਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਤਖਤਾਂ ਸ਼ਬਦ ਗੁਰਦੁਆਰੇ ਦਾ ਧਿਆਨ ਧਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਉਸਾਹ ਦਾਨ ਭਰੋਸਾ ਦਾਨ ਦਾਨਾ ਸਿਧਾਨ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਦਾਨ ਚੌਂਕੀਆਂ ਝੰਡੇ ਬੰਗੇ ਜੁਗੋ ਜੁਗੋ ਟਲ ਧਰਮ ਕਾ ਜੈਕਾਰ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਸਿੱਖਾਂ ਦਾ ਮਨ ਨੀਵਾਂ ਮਤ ਪੁੱਛੀ ਮਤ ਪਾਤਾਰਾ ਪਾਖਾ ਪਗਾਲ ਪੁਰਖ ਵਾਹਿਗੁਰੂ ਜੀ ਹੇ ਪਾਲ ਖਾ ਪੁਰਖ ਆਪਣੇ ਪੰਥ ਦੇ ਸਦਾ ਸਾਹਿਦਾ ਧਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮ ਜਿਹਨਾਂ ਤੋਂ ਬਰਨ ਵਿਛੋੜਿਆ ਗਿਆ ਇਤਨਾ ਦੇ ਖੁੱਲ੍ਹਦੇ ਦਰਸ਼ਨਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੀ ਬਖਸ਼ੋ ਹੇ ਨਿਮਾੜਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਹੋਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀਓ ਦੂ ਦੁਸ਼ਮਣ ਸਭ ਤੁਰਜ ਤੇ ਨਿਵਰੇ ਪ੍ਰਗਟ ਪ੍ਰਤਾਪ ਤੁਮਾਰਾ ਜੋ ਜੋ ਤੇਰੇ ਭਗਤ ਦੁਖਾਏ ਉਹ ਤਤਕਾਲ ਤੁਮਾਰਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਆਪ ਨੇ ਆਪਣੇ ਬੱਚਿਆਂ ਉੱਤੇ ਕਿਰਪਾ ਕਰਕੇ ਤਰਸ ਕਰਕੇ ਮਹਾਰਾਜ ਜੀ ਕਾ ਕੀਤੇ ਸਮਾਗਮ ਬਖਸ਼ੇ ਆਪ ਜੀ ਦੇ ਹਾਜ਼ਰੀ ਵਿੱਚ ਸੋਧ ਦੇ ਪਾਠ ਹੋਏ ਉਪਰੰਤ ਕੀਰਤਨ ਹੋਏ ਆਪ ਜੀ ਦੇ ਕੀਰਤੀ ਕਰਦਿਆਂ ਬਾਣੀ ਪੜ੍ਹਦਿਆਂ ਸਾਡੇ ਕੋਲ ਸੰਗਤ ਕਰਦਿਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲ ਚੁੱਕਾ ਗੈਰ ਹਾਜ਼ੀਆਂ ਹੋ ਗਈਆਂ ਮਾਫ਼ ਕਰਨਾ ਧੰਨ ਸ਼੍ਰੀ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਅੱਗੋ ਤੋਂ ਸ਼ੋਤੇ ਸਪਸ਼ਟ ਬਾਣੀ ਪੜ੍ਹਨ ਸੁਣਨ ਅਤੇ ਉਚਾਰਨ ਦੀ ਬਲ ਬੁੱਧੀ ਬਖਸ਼ਣੀ ਕਿਰਪਾ ਕਰਕੇ ਇੱਕ ਮਨ ਇੱਕ ਜਿੱਦ ਹੋ ਕੇ ਪੁਰਾਤਨ ਗੁਰਸਿੱਖਾਂ ਵੱਖਣ ਕਿਰਪਾ ਕਰਕੇ ਕੀਰਤਨ ਕਰਨ ਦੀ ਦਾਤ ਬਖਸ਼ਣੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਆਪ ਜੀ ਦੇ ਪੰਥ ਵਿੱਚ ਬਹੁਤ ਘਟਨਾਵਾਂ ਆ ਰਹੀਆਂ ਆਪ ਜੀ ਨੇ ਕਿਰਪਾ ਕਰਕੇ ਮਹਾਰਾਜ ਜੀ ਆਪ ਅੰਗ ਸੰਗ ਸਹਾਈ ਹੋ ਕੇ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਆਪ ਬਖਸ਼ੋ ਆਪ ਜੀ ਦੇ ਕਿਰਪਾ ਮਹਾਰਾਜ ਜੀ ਆਪ ਜੀ ਦੇ ਮਹਾਰਾਜ ਕਿਰਪਾ ਕਰੋ ਤਰਸ ਕਰ ਦਿਓ ਐਸੇ ਸੋਂਗ ਸਿੰਘ ਸੂਰਮੇ ਬਖਸ਼ੋ ਕਿਰਪਾ ਕਰਕੇ ਜੋ ਆਪ ਜੀ ਦੇ ਪੰਥ ਵਿੱਚ ਚੜ੍ਹਦੀ ਕਲਾ ਹੋਰ ਕਰਾਉਣ ਤਰਸ ਕਰੋ ਮਹਾਰਾਜ ਜੀ ਆਪ ਜੀ ਦੇ ਸਰੂਪਾਂ ਦੀ ਕਿਰਪਾ ਕਰਕੇ ਵੱਧ ਤੋਂ ਵੱਧ ਸਤਿਕਾਰ ਆਪ ਆਪਣੇ ਬੱਚਿਆਂ ਤੋਂ ਆਪ ਕਰਾਓ ਗੁਰੂ ਸਾਹਿਬ ਜੀ ਜੋ ਇੰਡੀਆ ਵਿੱਚ ਬੇਦਬੀ ਹੋਈ ਹੈ ਕਿਰਪਾ ਕਰਕੇ ਗੁਰੂ ਸਾਹਿਬ ਆਪ ਸਾਨੂੰ ਸਾਨੂੰ ਤਗੜੇ ਕਰਾ ਕੇ ਕਿਰਪਾ ਕਰਕੇ ਆਪ ਜੀ ਦੇ ਸਰੂਪ 'ਤੇ ਅਸੀਂ ਸਾਰੇ ਸਿੰਘ ਇਕੱਠੇ ਹੋ ਕੇ ਪਹਿਰਾ ਦੇ ਸਕੀਏ 24 ਘੰਟੇ ਕਿਰਪਾ ਕਰਕੇ ਧੰਨ ਸ਼੍ਰੀ ਗੁਰੂ ਸਾਹਿਬ ਜੀ ਵਾਹਿਗੁਰੂ ਜੀਓ ਆਪ ਜੀ ਵੱਧ ਤੋਂ ਵੱਧ ਸਤਿਕਾਰ ਆਪਣਾ ਆਪ ਕਰਾਓ ਨਾ ਕੋਈ ਤਾਣ ਹੈ ਨਾ ਕੋਈ ਮਾਣ ਇੱਕੋ ਇੱਕ ਆਪ ਜੀ ਦਾ ਓਟ ਆਸਰਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜਿਹੜੇ ਆਪ ਜੀ ਦੇ ਸਿੰਘ ਸ਼ਹੀਦ ਹੋਏ ਆ ਉਹਨਾਂ ਨੂੰ ਕਿਰਪਾ ਕਰਕੇ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ
ਜਨ ਆਵਨ ਕਾ ਇਹ ਸੁਆਹ ਜਨ ਕੇ ਸੰਚਿਤ ਆਵੈ ਨਾਉ ਕਿਰਪਾ ਕਰੋ ਧੰਨ ਸ਼੍ਰੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਆਪ ਦੇ ਸੇਵਕਾਂ ਵੱਲੋਂ ਕੜਾ ਪ੍ਰਸ਼ਾਦੀ ਦੇਖ ਤਿਆਰ ਹੋਈ ਹੈ ਅਨੰਤ ਪ੍ਰਕਾਰ ਭੋਜਨ ਬਹੁ ਕੀਏ ਬਹੁ ਵਿਜਨ ਵਿਸ਼ਕਾਰੇ ਕਰੀ ਪਾਕ ਸਾਫ ਸੋਚ ਕੀਤਾ ਹੁਣ ਲਾਲੋ ਭੋਜਨ ਕਾਮ ਕ੍ਰੋਧ ਲੋਭ ਛੋਟ ਛੋਡੀਏ ਦੀਜੇ ਅੰਜਲਾਏ ਜੀਵ ਤੇ ਅਨਿਤ ਜਾਪੀਏ ਨਾਨਕ ਸਾਚਾ ਨਾਉ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਮਹਾਰਾਜ ਜੀ ਉਹ ਸੋਹਣੇ ਹੁਕਮਨਾਮੇ ਬਖਸ਼ ਕੇ ਨਿਹਾਲ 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 ਕਰੋ ਅੰਮ੍ਰਿਤ ਵੇਲੇ ਜਾਗਰੇ ਬਖਸ਼ ਕੇ ਮਹਾਰਾਜ ਜੀ ਉਹ ਆਪਣੇ ਸਿਮਨ ਕਰਾਓ ਵੱਧ ਤੋਂ ਵੱਧ ਬਾਣੀ ਪੜਾਓ ਤਰਸ ਕਰੋ ਮਹਾਰਾਜ ਜੀ ਆਪਣੇ ਪੰਥ ਨੂੰ ਚੜ੍ਹਦੀ ਕਲਾ ਆਪ ਬਖਸ਼ੋ ਗੁਰੂ ਸਾਹਿਬ ਜੀਓ ਆਖ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਬਾਬਾ ਵੇਖ ਦੇਖਿਆ ਸੰਸਾਰ ਰਾਖ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸੰਗੁਣ ਤੇਰੇ ਮੋਹਿ ਨਿਰਗੁਣ ਸੰਗੁਣ ਤੇਰੇ ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਮਾਰੀ ਕਿਉਂ ਛੂਟੋ ਕੈਸੇ ਕਰੋ ਪਵ ਜਨ ਨਿਤ ਭਾਰੀ ਮੈਂ ਮੂਰਖ ਕੀ ਕੇ ਤਗਬਾ